ਸਰਦਾਰਨੀ ਸੁਰਜੀਤ ਕੌਰ ਸੰਧੂ ਸਮਾਜ ਦੇ ਅਜਿਹੇ ਇਨਸਾਨਾਂ ਵਿੱਚੋਂ ਸਨ ਜਿਹੜੇ ਇਸ ਸੰਸਾਰ ਵਿੱਚੋਂ ਚਲੇ ਜਾਣ ਤੋਂ ਬਾਅਦ ਵੀ ਸਮਾਜ ਦੇ ਦਿਲਾਂ ਵਿੱਚ ਵਸੇ ਰਹਿੰਦੇ ਹਨ। ਆਪ ਜੀ ਨੇ ਬਹੁਤ ਲੰਮਾ ਸਮਾਂ ਆਪਣੀ ਜ਼ਿੰਦਗੀ ਇਸ ਦੁਨੀਆਂ ਤੇ ਬਸਰ ਕੀਤੀ ਅਤੇ ਆਪਣੀ ਜ਼ਿੰਦਗੀ ਵਿੱਚ ਅਜਿਹੀਆਂ ਯਾਦਾਂ ਛੱਡੀਆਂ ਜਿਹੜੀਆਂ ਕਦੇ ਵੀ ਭੁਲਾਈਆਂ ਨਹੀਂ ਜਾ ਸਕਦੀਆਂ। ਆਪ ਬਹੁਤ ਹੀ ਸਾਦੇ ਸੁਭਾਅ ਦੇ ਅਤੇ ਮਿੱਠ ਬੋਲੜੇ ਸਨ। ਆਪ ਜੀ ਨੇ ਆਪਣੇ ਬੱਚਿਆਂ ਨੂੰ ਵੀ ਬਹੁਤ ਹੀ ਸੰਸਕਾਰੀ ਬਣਾਇਆ, ਜਿਸ ਸਦਕਾ ਅੱਜ ਉਹਨਾਂ ਦੇ ਪੁੱਤਰ ਉਹਨਾਂ ਦੇ ਪੋਤਰੇ ਸਮਾਜ ਵਿੱਚ ਇੱਕ ਅਹਿਮ ਰੁਤਬਾ ਰੱਖਦੇ ਹਨ। ਸਰਦਾਰਨੀ ਸੁਰਜੀਤ ਕੌਰ ਸੰਧੂ ਹੁਣਾਂ ਦੀ ਯਾਦ ਵਿੱਚ ਇੱਕ ਧਾਰਮਿਕ ਸਮਾਗਮ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਸਰਦਾਰ ਰੋੜ ਸਿੰਘ ਨਗਰ ਵਾਰਡ ਨੰਬਰ 9 ਸਾਨੇਵਾਲ ਵਿਖੇ ਕਰਵਾਇਆ ਗਿਆ, ਜਿਸ ਵਿੱਚ ਰਾਗੀ ਸਿੰਘਾਂ ਵੱਲੋਂ ਕੀਰਤਨ ਦੀ ਹਾਜ਼ਰੀ ਲਗਵਾਈ ਗਈ ਅਤੇ ਸੰਗਤਾਂ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜਿਆ। ਇਸ ਮੌਕੇ ਵੱਡੀ ਗਿਣਤੀ ਵੀ ਸੰਗਤਾਂ ਤੋਂ ਇਲਾਵਾ ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਅਤੇ ਸਰਦਾਰਨੀ ਸੁਰਜੀਤ ਕੌਰ ਸੰਧੂ ਹੁਣਾਂ ਦੇ ਕੀਤੇ ਕੰਮਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਪੇਸ਼ ਹੈ ਇਸ ਧਾਰਮਿਕ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ। ਇਸ ਉਪਰੰਤ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਪਵਿੱਤਰ ਦਰਗਾਹੀ ਬਾਣੀ ਤੋਂ ਹੁਕਮਨਾਮਾ ਵੀ ਲਿਆ ਗਿਆ। ਅੰਤ ਵਿੱਚ ਆਈਆਂ ਕੁਝ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਮਾਤਾ ਸੁਰਜੀਤ ਕੌਰ ਸੰਧੂ ਜੋ ਕਰੀਬ 95-96 ਵਧੇ ਦੀ ਉਮਰ ਕਰੀਬ ਇੱਕ ਸਦੀ ਬਤੀਤ ਕਰਕੇ ਆਪਣੇ ਪਿੱਛੇ ਆਪਣੀਆਂ ਤਿੰਨ ਬੇਟੀਆਂ ਤੋਂ ਬੇਟੇ ਅਤੇ ਬਾਕੀ ਦੋਤਰੇ ਪੋਤਰੇ ਸਾਰੇ ਵਸਦੇ ਰਸਦੇ ਪਰਿਵਾਰ ਨੂੰ ਛੱਡ ਕੇ ਚਲੇ ਗਏ। ਵਿਛੋੜੇ ਦਾ ਦੁੱਖ ਬਹੁਤ ਹੁੰਦਾ। ਸਵਰਗਵਾਸੀ ਬਾਬਾ ਰੂਪ ਸਿੰਘ ਦੇ ਪਰਿਵਾਰ ਦੇ ਵਿੱਚੋਂ ਸਭ ਤੋਂ ਵੱਡੀ ਉਮਰ ਦੀ ਮਾਤਾ ਜੋ ਇੱਥੇ ਜੀਵਨ ਬਤੀਤ ਕਰਕੇ ਗਈ ਹੈ,
माता ने दुख भी बहुत देखे, अपने हुंदे ही अपने पुत्र का दुख सरदार परमिंदर सिंह का वह भी अपने शरीर से चलिया, अपने जमाई जगजीत सिंह जो तूरा पिंड के गोविंदगढ़ कोल जिन्होंने बैठे काका सत्ती उनका दुख भी देखिया, तो पोतरे अमरीका च रहते काका गैरी का दुख भी देखिया। जबकि अपने साई का सहारा 30 वरे पहला मेजर हुकम सिंह जी जिन्होंने फौज के विच नौकरी की 30 वरे पहला परिवार के सिर तो साया उठ गया, सारा कुछ माता ने इस दुनियादारी का सारा परिवार का खेल देखिया। ये माता उन्होंने माता जो सी जी 20वीं सदी के दराड़ा में खाना इन्ना मिल के काम करते सी, बैठे है बजुर्ग मातावान के बजुर्ग साढ़े पिता जी बैठे है, जे तीन जाणिया ने बाहर जाना नरमा चोना मक्की कटनी पर दूसरे उन्होंने बच्चे वो जी कर रही थी दराणी खाणी कोई वो संभालती बड़े प्यार संभालती तो मैं समझा उदो जो भी खेतीबाड़ी का सही होर को है नहीं सी। सब तो वड्डी सोच माता सरजीत कौर की जिहड़ी उह सोच आपके सपुत्रां नूं आपणियां बच्चियां नूं एजुकेशन दित्ती है। अज के युग में बहुत रौला पाउंदे बैठे सर संता सिंह जी चेयरमैन SS बोर्ड बड़ा सोचते हैं भी मैं इलाके में भर्ती करते हैं, एजुकेशन है तो एजुकेशन कितों आनी है, तो इन्होंने इंजीनियर बनाया डॉक्टर बनाया अपने लड़के लड़कियों को, ये बहुत वड्डी सोच है अज्ज दे समय की मंग है। यहोजियाँ मैं उन्होंने वास्ते इको ही गल आखागा, वो बड़िया भागा वाली मावं हैं जिन्होंने योजे पुतों जन्म दिता। असी अरदास करते हाँ जिहड़ा उन्हां काम किया है परमात्मा सानू योजे गुण बख्शे, असी आए हुए इस संसार दे विच कोई योजा नेक काम कर सके। माता सरजीत कौर जी के अंतम अरदास के मौके जुड़ बैठे हाँ, जो बजुर्ग साढ़े चो अच जा रहे हैं एक साढ़े जीवन का साढ़े समाज का हिस्सा ने, जो गवाह ने उस समय के जिन्होंने बड़े सादगी संजम का समा बड़े सीमित साधना के समय में अपने परिवारों को सेहत दी पालिया संवारिया अगे वधाया आने वाली नस्लों अज के समय के मुताबक खड़ा होने लिए समर्थ बनाया। माता सरजीत कौर जी जो एक चलती फिरती संस्था सी जिन्हां ने अपने बच्चों को अजिही सिक्ख्या दिती, अपने परिवार को अजिहे असूल सिधान दिते जिन्हां ते चलदिआं होइआं इस परिवार ने हर खेत्र दे विच चाहे वह धार्मिक खेत्र है चाहे वह राजनीतिक खेत्र है चाहे वह सिक्ख्या का खेत्र है चाहे सब तो अलग हट के देश की रक्षा का खेत्र है, हर खेत्र दे विच एक नवीआं पैड़ा पाई है, हर खेत्र दे विच नवीआं मल्लां मारीआं। परमेश्वर ने उन्होंने स्वासा रूपी जिंदगी दी और कहे 4 पीढ़ियों का समा जो मिले बहुत लंबा जीवन है, पर सारा चर्चा हुई है कि सारे जानते भी हैं उन्होंने जीवन बारे परिवार बारे। मैं तफसील विचना चाहवा बेनती संकोचता होया कि माता जी का समुचा जीवन ये परिवार का जो आपसी प्यार है और इस परिवार की परिवार की नहीं बल्कि वह समाजिक देश विदेशों में जो हो रही सेवा जो की सेवा सारे सारे बहुत वाला चान मना रहा है। इस मौके पर आके माता जी को श्रद्धांजलि देने वास्ते पहुंचे मां जी का बहुत बहुत धन्यवाद। आप सारे ही साड़ी माता जी बारे बहुत कुछ बोलते गए, इन्होंने सारे ही गलों का वो पूर्ण सजन सारे गलों के मैं सिर्फ अपने माता जी सुरजीत कौर श्रद्धांजलि देने वास्ते नहीं आई हूँ, मैं बहुत चिंता अमरीका रह रही हूँ पिछले 40-45 सालों तो मेरिया होर भी माता क्योंकि मे
ਸਾਡੇ ਜੁਆਇੰਟ ਫੈਮਿਲੀ 'ਚ ਕੀ ਹੈ, ਮਾਤਾ ਜੀ ਸਭ ਤੋਂ ਵੱਡੇ ਸਨ, ਸੁਰਜੀਤ ਕੌਰ ਇਹ ਸਾਡੇ ਨਾਲ ਸਭ ਤੋਂ ਜ਼ਿਆਦਾ ਲੰਮਾ ਸਮਾਂ ਰਹੇ ਨੇ। ਸਾਡੀਆਂ ਚਾਚੀ ਜੀ ਸਭ ਤੋਂ ਵੱਡੇ ਚਾਚੀ ਜੀ ਸਰਦਾਰ ਮੀਰ ਦੇਵ ਕੌਰ, ਉਹ ਵੀ 5-6 ਮਹੀਨੇ ਪਹਿਲਾਂ ਸਦੀਵੀ ਚਲਾਣਾ ਕਰ ਗਏ ਨੇ। ਉਸ ਤੋਂ ਬਾਅਦ ਸਾਡੇ ਚਾਚੀ ਜੀ ਸਰਦਾਰ ਨਿਮਰ ਦੇਵ ਕੌਰ, ਉਹਨਾਂ ਨੂੰ ਵੀ ਗਿਆਨ ਕਾਫੀ ਦੇਰ ਹੋ ਗਈ ਹੈ। ਫਿਰ ਸਭ ਤੋਂ ਛੋਟੇ ਸਾਡੇ ਚਾਚੀ ਜੀ ਸਰਦਾਰ ਗੁਰਮੀਤ ਕੌਰ, ਉਹ ਸਭ ਤੋਂ ਹੀ ਪਹਿਲਾਂ ਚਲੇ ਗਏ ਸੀ ਆਪਣੇ ਤਿੰਨੋਂ ਜਠਾਣੀਆਂ ਤੋਂ ਪਹਿਲਾਂ ਉਹਨਾਂ ਨੇ ਇਸ ਜਹਾਨ ਨੂੰ ਛੱਡਿਆ। ਸਾਡੇ ਬਚਪਨ ਦੇ ਵਿੱਚ, ਕਿਉਂਕਿ ਮੈਂ ਆਪਣੇ ਪੰਜਾਂ ਭੈਣਾਂ ਭਰਾਵਾਂ 'ਚ ਸਭ ਤੋਂ ਛੋਟੀ ਹਾਂ, ਮੇਰਾ ਬਚਪਨ ਇੰਨੇ ਪਿਆਰ ਵਿੱਚ ਬੀਤਿਆ ਕਿ ਸਾਨੂੰ ਇਹਨਾਂ ਸਾਰੀਆਂ ਮਾਵਾਂ ਤੋਂ ਉਹਨਾਂ ਹੀ ਪਿਆਰ ਮਿਲਿਆ ਜਿੰਨਾ ਸਾਡੀ ਮਾਂ ਤੋਂ ਮਿਲਿਆ। ਸਿਰਫ ਸਾਡੀਆਂ ਆਪਣੀਆਂ ਇਹਨਾਂ ਮਾਵਾਂ ਤੋਂ ਨਹੀਂ, ਜਿਹੜਾ ਸਾਡਾ ਆਂਢ ਗੁਆਂਢ ਸੀ ਉਹ ਵੀ ਅੱਜ ਤੱਕ ਸਾਡੇ ਦਿਲ ਦੇ ਵਿੱਚ ਉਹਨਾਂ ਦਾ ਪਿਆਰ, ਉਹਨਾਂ ਮਾਤਾਵਾਂ ਦਾ ਪਿਆਰ ਉਸੇ ਤਰ੍ਹਾਂ ਹੈ। ਮੈਂ ਅੱਜ ਉਹਨਾਂ ਸਾਰੀਆਂ ਹੀ ਮਾਤਾਵਾਂ ਜਿਹੜੀਆਂ ਸਭ ਤੋਂ ਵਿਛੜ ਗਈਆਂ ਨੇ, ਸਭ ਨੂੰ ਸ਼ਰਧਾਂਜਲੀ ਭੇਟ ਕਰ ਰਹੀ ਹਾਂ। ਅੱਜ ਮਦਰਸ ਡੇ ਹੈ, ਸਾਰੀ ਦੁਨੀਆ ਮਾਂ ਦਿਵਸ ਮਨਾ ਰਹੀ ਹੈ ਅਤੇ ਅਸੀਂ ਅੱਜ ਆਪਣੀ ਮਾਂ ਨੂੰ ਸਦੀਵੀ ਆਪਣਾ ਇਕੱਠੇ ਹੋਏ ਹਾਂ। ਮੈਂ ਜ਼ਿਆਦਾ ਪੁੱਛਣਾ ਚਾਹੁੰਦੀ ਹੋਈ, ਆਪ ਸਭ ਜਾਣਦੇ ਹੋ ਕਿ ਸਾਡੀ ਮਾਤਾ ਜੀ ਦੀਆਂ ਕੁਰਬਾਨੀਆਂ ਅਤੇ ਉਹਨਾਂ ਦਾ ਇਸ ਪਰਿਵਾਰ ਦੇ ਉੱਤੇ ਪਿਆਰ ਭਰਿਆ ਅਤੇ ਆਸ਼ੀਰਵਾਦ ਬੜਾ ਜਿਹੜਾ ਹੱਥ ਸੀ ਉਹ ਅੱਜ ਚਲਾ ਗਿਆ ਸਾਡੇ ਸਿਰ ਤੋਂ। ਵਾਹਿਗੁਰੂ ਜੀ ਹੋਈ ਅਰਦਾਸ ਸੱਚੀ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਦੀਵੀ ਵਾਸ ਦੇਣ ਅਤੇ ਸਾਨੂੰ ਪਿੱਛੇ ਸਾਰਿਆਂ ਨੂੰ ਹੀ ਉਹ ਚੜ੍ਹਦੀ ਕਲਾ ਬਖਸ਼ ਜਿਹੜੀ ਕਿ ਸਾਡੇ ਮਾਤਾ ਜੀ ਕੋਲ ਸੀ। ਇੱਕ ਵਾਰ ਫਿਰ ਆਪ ਸਭ ਦਾ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਈ ਸੰਗਤ ਦਾ ਬੜਾ ਰਿਣੀ ਹਾਂ ਕਿ ਤੁਸੀਂ ਸਾਰਿਆਂ ਨੇ ਸਾਡੀ ਮਾਤਾ ਜੀ ਦੇ ਅੰਤਮ ਅਰਦਾਸ ਵਿੱਚ ਸ਼ਾਮਿਲ ਹੋ ਕੇ ਸਮਾਂ ਕੱਢ ਕੇ ਤੁਸੀਂ ਇੱਥੇ ਪਹੁੰਚੇ ਹੋ ਅਤੇ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਉਹਨਾਂ ਦੇ ਵਿੱਚ ਉਹਨਾਂ ਦੀ ਪਰਸਨੈਲਿਟੀ ਵਿੱਚ ਸੀ, ਉਹ ਇਹ ਸੀ ਉਹਨਾਂ ਨੇ ਵਿੱਦਿਆ ਨੂੰ ਬਹੁਤ ਅਹਿਮੀਅਤ ਆਪ ਥੋੜ੍ਹੀ ਜਿਹੀ ਗੁਰਮੁਖੀ ਵਿਆਹ ਤੋਂ ਬਾਅਦ ਹੀ ਸਿੱਖੇ ਅਤੇ ਉਹਦੇ ਸਹਾਰੇ ਹੀ ਉਹ ਪਾਠ ਕਰ ਲੈਂਦੇ ਸੀ, ਉਹਦੇ ਸਹਾਰੇ ਸਾਡੇ ਪਿਤਾ ਜੀ ਨੂੰ ਫੌਜ ਵਿੱਚ ਪਿੱਛੇ ਲਿਖ ਲੈਂਦੇ ਸੀ। ਸਾਡੀ ਪਾਲਣ ਪੋਸ਼ਣਾ ਮਾਤਾ ਜੀ ਦੇ ਅਧੀਨ, ਬਾਪੂ ਜੀ ਫੌਜ ਸਨ, ਕਦੇ ਲਦਾਖ ਬਦਲੀ ਹੋ ਗਈ, ਸਾਡੀ ਪੜ੍ਹਾਈ ਦਾ ਵੀ ਨੁਕਸਾਨ ਹੁੰਦਾ ਰਿਹਾ। ਚੀਨ ਦੀ ਲੜਾਈ ਵੇਲੇ ਬਾਪੂ ਜੀ ਲਖਨਊ ਪੋਸਟਡ ਸਨ, ਅਸੀਂ ਸਾਰੇ ਭੈਣ ਭਰਾਵਾਂ ਦੇ ਨਾਲ ਉੱਥੇ ਲਖਨਊ ਹੋ ਰਹੇ ਸਨ, ਰਹਿ ਰਹੇ ਸਨ। ਅਚਾਨਕ ਉਹਨਾਂ ਦੀ ਬਦਲੀ ਲਦਾਖ ਦੀ ਹੋ ਗਈ ਅਤੇ ਸਾਨੂੰ ਸਾਰਿਆਂ ਨੂੰ ਮੁੜ ਕੇ ਫਿਰ ਪੰਜਾਬ ਆਉਣਾ ਪਿਆ। ਸਾਡੀ ਪੜ੍ਹਾਈ ਨੂੰ ਬਰਕਰਾਰ ਰੱਖਣ 'ਚ, ਉਹਦੀ ਸੁਪਰਵੀਜ਼ਨ ਕਰਨ 'ਚ ਇੱਕ ਹੋਰ ਇਨਸਾਨ ਦਾ ਵੀ ਬਹੁਤ ਵੱਡਾ ਹੱਥ ਹੈ, ਉਹ ਸਾਡੇ ਬਾਬਾ ਜੀ ਸਰਦਾਰ ਗੁਰੂ ਸਿੰਘ ਜੀ। ਕਹਿਣ ਦਾ ਭਾਵ ਇਹ ਕਿ ਮਾਤਾ ਜੀ ਨੇ ਸਾਡੀ ਪੜ੍ਹਾਈ ਦਾ ਖਿਆਲ ਰੱਖਿਆ, ਖਾਸ ਕਰਕੇ ਲੜਕੀਆਂ ਦੀ ਪੜ੍ਹਾਈ ਦਾ। ਵੱਡੇ ਭੈਣ ਜੀ ਐਮ ਏ ਵਿੱਚੋਂ ਗੋਲਡ ਮੈਡਲਿਸਟ, ਫਸਟ ਕਲਾਸ ਫਸਟ ਗੋਲਡ ਮੈਡਲਿਸਟ ਅਤੇ ਲੜਕੀਆਂ 'ਚੋਂ ਗੋਲਡ ਮੈਡਲਿਸਟ। ਸਭ ਤੋਂ ਛੋਟੀ ਭੈਣ ਡਾਕਟਰ ਬਣੀ, ਦੂਜੀ ਭੈਣ ਨੇ ਵੀ ਪੜ੍ਹਾਈ ਕੋਈ ਕਸਰ ਨਹੀਂ ਛੱਡੀ, ਅਸੀਂ ਵੀ ਜਿੰਨਾ ਪੜ੍ਹ ਸਕਦੇ ਸੀ ਉਹਨਾਂ ਕੋਲ ਅਸੀਂ ਪੜ੍ਹੇ, ਵਿਦੇਸ਼ ਚਲੇ ਗਏ ਉੱਥੇ ਜਾ ਕੇ ਪੜ੍ਹਾਈ ਕੀਤੀ, ਇੰਜੀਨੀਅਰਿੰਗ ਕਰ ਲਈ ਅਤੇ ਜਨਰਲ ਮੋਟਰ 'ਚ ਕੰਮ ਕਰਦੇ ਰਹੇ। ਸਾਡੇ ਪਰਿਵਾਰ 'ਚ ਹੀ ਨਹੀਂ, ਸਾਡੀ ਮਾਤਾ ਜੀ ਕੋਲ ਹੈ ਕਿ ਸਾਡੇ ਰਿਸ਼ਤੇਦਾਰੀ 'ਚੋਂ ਲੜਕੀਆਂ ਵੀ ਪੜ੍ਹੀਆਂ, ਦੋ ਸਾਡੀਆਂ ਮਾਸੀ ਦੀ ਬੇਟੀਆਂ ਨੇ ਬੀਐਡ ਕੀਤੀ ਲੁਧਿਆਣੇ ਤੋਂ, ਸਾਡੇ ਘਰ ਰਹਿ ਕੇ ਗੱਡੀ 'ਤੇ ਜਾਂਦੇ ਸੀ, ਮੈਨੂੰ ਸਕੂਲ ਅਸੀਂ ਮਿਲੇ ਸੀ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਆਪਣੇ ਪਰਿਵਾਰ ਅਤੇ ਐਕਸਟੈਂਡਡ ਫੈਮਿਲੀ 'ਚ ਸਾਡੀ ਮਾਤਾ ਜੀ ਦੀ ਕੰਟਰੀਬਿਊਸ਼ਨ ਬਹੁਤ ਹੈ। ਮੈਂ ਉਹਦਾ ਸਮਾਂ ਨਹੀਂ ਲੈਣਾ ਕਿਉਂਕਿ ਅੱਗੇ ਸਮਾਂ ਬਹੁਤ ਹੋ ਗਿਆ, ਅਤੇ ਮੈਂ ਇੱਕ ਵਾਰੀ ਫਿਰ ਆਈ ਸੰਗਤ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਮਾਂ ਕੱਢ ਕੇ 96 ਵਰ੍ਹੇ ਪੂਰੇ ਕਰਨ ਤੋਂ ਬਾਅਦ ਸਾਡੀ ਮਾਤਾ ਜੀ ਦੇ ਸਰਦਾਰ ਸਰੋਵਰ 'ਤੇ ਤੁਸੀਂ ਇੱਥੇ ਸ਼ਰਧਾਂਜਲੀ ਸਮਾਰੋਹ ਵਿੱਚ ਸ਼ਾਮਿਲ ਹੋ ਰਹੇ ਹੋ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਏ ਹੋ, ਮੈਂ ਬਹੁਤ ਬਹੁਤ ਧੰਨਵਾਦ ਦੀ ਹਾਂ ਤੁਹਾਡਾ ਸਾਰਿਆਂ ਦਾ।